सत श्री अकाल जी, तुसी वेख रहे बीबी सांझा ते मैं हाँ निपुण शर्मा। अज मेरे नाल एक स्पैशल सिंगर है, एक ऐसा सिंगर है जिहदी आवाज़ तुसी सुनोगे ना ते कदी मनो नहीं लथेगी आवाज़। एक ऐसा सिंगर है जिहदी आवाज़ सुन के कुड़ियां कहंदियां मिस यू इन्ना सारा, वन एंड ओनली नवजीत। नवजीत भाई थैंक यू सो मच सानू टाइम देने लई। मेरे बुग्गू ओए तैनू लव यू मिस यू किस यू हग यू हग यू। बस जर्नी की गल करते हैं भाई, मतलब अपनी बहुत पुरानी गलबात। तुहाड़ा गाणा आया टुकड़े दिल दे अज तों 5-6 साल पहला, वो गाणा मैं इदे रैंडमली सुनिया सी। मतलब मेरे केस ज्यादा गया तो तुसी 4 साल पहले 4 साल पहला। हां जी, उस तों महीने बाद ही अपनी मुलाकात हो गई। उह गाणा आया सी, मतलब मैं तुहाडे नाल गल भी होई सी उस गाणे बारे। मतलब कि उस गाणे नूं वेख के अज वी जदों आपां गाणा सुणदे ना फिर हुंदा यार। तुसी किवें लिखिया सी उह गाणा, किवें जज्बात निकले सी उस गाणे दे? जज्बात कई वारी मैनूं ना पुछदे हुंदे आ जिन्ने भी मेरे इंस्टाग्राम ते जां जिन्ने भी फॉलोअर्स ने, है ना, कि तुसीं किदां लिख लैंदे हो इन सैड गाने, तुहाडी कोई स्टोरी है, तुहाडा दिल टुट्टिया, तुहाडी इदां दी कोई, पर इदां दा मैनूं नहीं लगदा कुछ हुंदा है। अगर तुसीं किसी भी सिचुएशन चो, मान लो तुसीं 2 घंटे किसी सिचुएशन च रहे हो, है ना, तुसीं मतलब सैड हो, तो वो एक छोटी छोटिया सिचुएशन ते गाना बन जाता है। ये नहीं है कि तुहाडी लाइफ च बहुत इदां दा कुछ होया है कि हाँ तुसीं काफ़ी टाइम तो इदां ही डिगे पे हो, बट छोटी छोटी सिचुएशन होंदियां जो कोई वधिया गाना बनता है, वो भी सिचुएशन है कि छोटी जी एक थॉट आ जाता। तो साडा असी राइटर बहुत क्लैवर होंगे कि थॉट आया नहीं तो लिखिया नहीं। उ मतलब 4 साल हो गए इस गाने को, अज मतलब इन्ने सारे गाने गा लिए, मिस यू टू मिस यू इन्ना सारा गा लिया, उस तो इलावा इन्ने सारे गाने हिट हो गए, नाम भी हो गया। जर्नी को किवें देख रहे हो? जर्नी गुड ब्रो, स्टिल टुकड़े दिल दे रील्स से ट्रेंडिंग से चल रहा है, रील्स से करता। हाँ जी, क्योंकि मैं काफ़ी टाइम पहला पोस्ट पाई सी, रील पाई सी, तो पिक होया गाना। मैं आस्ट्रेलिया जो टूर पर गया उत्थे मैं गाना गाया, तो वो लोगों ने बहुत वधिया उसका रिस्पोंस दिता। तो स्टिल रील्स से ट्रेंडिंग चाहे टुकड़े दिल दे सारे बहुत प्यार कर रहे हैं, तो सारे का मैं जिन्ना भी थैंक यू कर सकता वो घट है, तो सारे नूं लव यू है मेरे जिन्ने भी। लव यू तो इदा थैंक यू नहीं होना, गाना माड़ा सुना भी दो, साढ़े दिल के टुकड़े ना करो। तो हमने सुनाना अटैचमेंट जी हो गई आ दिल नू लग गई लो जी, हाथ मेरा फड़ के गल नू बुझ लेना होर केड़ा बुझू ए, ओ मेरे बुग्गू ए, ओ तेनू लव यू मिस यू किस यू हग यू बुग्गू ए, ओ तेनू लव यू मिस यू किस यू हग यू बुग्गू ए। लव यू कई आंदे मिस यू, कोई कहंदा हग यू, कोई कहंदा किस यू, मैं कहा सारा कुछ ही हुंदा है। छोटे छोटे ट्रेंड नूं बहुत फॉलो करदे हैं। एक तुहाडा सीगा ए बी सी डी, ओ वी एक ट्रेंड है ना, ओ वी बहुत चलिया सी रील ते। ओ हां, ओ ए बी सी डी हिंदी च ले, ओदा इंग्लिश है, मैं हिंदी च पाता सी। अभी गुड है। हां जी, अज दे जमाने दे हिसाब नाल वॉलपेपर एक फर्स्ट वॉलपेपर तो फोटो ता हटा ली सोने या लगे। हुण जेड़ा 2 आया मेरा, 2 है पहला सीगा जेड़ा वॉलपेपर तो फोटो नहीं हटा सकदा, किवें दिल च हटा लेना, ए ऑपोजिट हो गया। वो गाना बोल मिस यू इन्ना सारा तो पहला आया सी। हां जी हां जी हां जी, मिस यू इन्ना सारा दी गल करदे आ, ओदा मिस यू इन्ना सारा जदों तुहाडा गाना आया सीगा शेरा ढालीवाल ने उस गाने। हां जी हां जी हां जी, ते ओ गाणे दे रातो रात और जानी सुनाओ रातो रात किवें ओदे मिलियन व्यूज होए सी। पहला एक करी गाना तुसी पाता, अगले दिन जो सवेरे देखे ओदे मिलियन व्यूज सी। दो के दिन बाद देखया सी, उदों साडा शूट चल रहा सी, ते आपां कोई इदां दी लोकेशन ते सीगे कि जिथे नेटवर्क नहीं आ रहा सी, ते मैं एक दिन पहला गाना पाया, नेक्स्ट डे मैं चल कल शेयर करूंगा प्रॉपर तरीके ना, ते आपां जिहड़े एरिए च गए उत्थे नेटवर्क बिल्कुल नहीं सीगा। मैं जदों रात नूं वापस आया फिर उन्हें देखा इन्ने नोटिफिकेशन, इन्ना गाना, मतलब कि दो विदिन 2-3 डेज साडा गाना बहुत वायरल हो गया सी। ते ए चीज़ा जुड़ जांदियां ने कई वारी, सानू यू नैवर नो कि तुहाडे नाल की होण वाला आ। ते हुण भी मैं ज़्यादा सोचदा नहीं, जो कोई गाना करना होवे जस्ट तुसीं अगर कई सोचते रहेंगे बहुत 100 जणिआं नूं सुना दो भाजी आ वधिया आ वधिया, तुसीं 100 जणिआं नूं सुना रहे हो तो उन्हां दे 100 ओपीनियन मिलणगे तुहानूं, तुसीं कन्फ्यूज़ हो जाएगे। अगर तुसी आप क्रिएटर हो, तुसी आप लिखदे हो, आपनूं बेस्ट तुहानूं अपने कंटेंट ते कॉन्फिडेंस होना चाहिए कि तुसी जो लिखिया तुसी उह लोकां नूं पसंद कराउणा आ, तुसी पुछणा नहीं आ वधिया आ वधिया। सो मेरी थ्योरी तो यही है कि जो बनाना मैं पा दिंदा, डजंट मैटर कि अगे जो भी चले, है ना। ते फेलियर नूं नजीत किस हिसाब नाल, एक टाइम दे विच बहुत स्ट्रगल कीती, बहुत काम कीता, ठीक है, अज सफलता मिली है, ते उस टाइम नूं किवें वेख रहे हो पिछे मुड़ के? फेलियर मैनू इदा लग्या नहीं कदी कि कोई फेलियर मैं महसूस की है कि मैं, क्योंकि
ਫੇਲਿਅਰ ਭੱਜ ਦੌੜ ਤੇ ਹੈਗੀ ਆ ਜ਼ਿੰਦਗੀ ਚ। ਜੀ ਨਹੀਂ ਕਦੀ ਹਾਰ ਮੰਨੀ? ਨਹੀਂ ਕਦੀ ਨਹੀਂ ਨਹੀਂ ਤੁਸੀਂ ਕਦੀ ਕਿਸੇ ਮੋੜ ਤੇ ਐਸਾ ਲੱਗਾ ਹੋਵੇ ਕਿ ਨਹੀਂ ਯਾਰ ਟਾਈਮ ਲੱਗੇਗਾ ਜਾਂ ਹਲੇ ਗੱਲ ਬਣਨੀ ਨਹੀਂ? ਭਾਜੀ ਹਾਰ ਉਦੋਂ ਮੰਨੋ ਜਦੋਂ ਤੁਹਾਨੂੰ ਪਤਾ ਕਿ ਤੁਸੀਂ ਕਿਸੇ ਤੁਸੀਂ ਜੋ ਕੰਮ ਕਰ ਰਹੇ ਹੋ ਤੁਹਾਡਾ ਹੈ ਨਹੀਂ। ਤੁਸੀਂ ਮੰਨ ਲਓ ਅਗਰ ਤੁਸੀਂ ਮੰਨ ਲਓ ਕੋਈ ਇਲੈਕਟ੍ਰੀਸ਼ਨ ਹੈ ਉਹ ਜਾ ਕੇ ਟੂਟੀਆਂ ਠੀਕ ਕਰਨ ਲੱਗ ਜੂਗਾ ਉਹ ਤਾਂ ਨਹੀਂ ਹੋਊਗਾ ਨਾ। ਇੱਕ ਜ਼ਬਰਦਸਤੀ ਵਾਲੀ ਕੋਈ ਗੱਲ ਨਹੀਂ ਹੈਗੀ। ਮੈਨੂੰ ਪਤਾ ਮੈਂ ਲਿਖਦਾ ਮੈਂ ਗਾਉਂਦਾ ਵਾਂ ਅਤੇ ਉਸ ਕਰਕੇ ਮੈਨੂੰ ਕੌਨਫੀਡੈਂਸ ਆ ਬਹੁਤ ਕਿ ਚਲੋ ਠੀਕ ਹੈ ਮਿਹਨਤ ਕਰ ਰਹੇ ਹਾਂ ਅੱਜ ਕੁਛ ਵਧੀਆ ਨਹੀਂ ਹੋਏਗਾ ਅੱਛਾ ਕਿਸੇ ਨੂੰ ਨਹੀਂ ਗਾਣਾ ਪਸੰਦ ਆਇਆ ਕੱਲ੍ਹ ਨੂੰ ਪਸੰਦ ਆਜੂਗਾ ਪਰਸੋਂ। ਇਹ ਤਾਂ ਸਾਡੀ ਮਸ਼ੀਨ ਆ ਆਪਾਂ ਲਿਖੀ ਜਾਣਾ ਗਾਈ ਜਾਣਾ ਮਿਊਜ਼ਿਕ ਹੋ ਹੀ ਜਾਣਾ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਫੇਲੀਅਰ ਵਾਲੀ। ਹਾਂ ਤੁਸੀਂ ਆਪਣਾ ਜਿਹੜਾ ਫੀਲਡ ਆ ਸਹੀ ਚੁਣੋ ਕਿ ਜਿਹਦੇ 'ਚ ਤੁਹਾਨੂੰ ਕੌਨਫੀਡੈਂਸ ਕਿ ਤੁਸੀਂ ਆਹ 100% ਕਰ ਸਕਦੇ ਹੋ ਚਾਹੇ ਇਹਨੂੰ ਟਾਈਮ ਲੱਗੇ। ਇਹ ਤੁਸੀਂ ਇੱਕ ਗੱਲ ਬਿਲਕੁਲ ਠੀਕ ਕੀਤੀ ਕਹੀ ਆ। ਇਹ ਗੱਲ ਕਹੀ ਜਾਂਦੀ ਕਹਿੰਦੇ ਜਿਹੜਾ ਹੱਥ ਦਾ ਕਾਰੀਗਰ ਕਦੀ ਮਾਰ ਨਹੀਂ ਖਾਂਦਾ। ਇਸ ਲਾਈਨ ਦੇ ਵਿੱਚ ਜਿਹੜਾ ਕਹਿੰਦੇ ਲਿਖਣਾ ਆਉਂਦਾ ਨਾ ਉਹ ਕਦੀ ਮਾਰ ਨਹੀਂ ਖਾਓ। ਉਹ ਤਾਂ ਜਦੋਂ ਗਾਊਗਾ ਉਹ ਸੁਣੇ ਦੇ ਸੁਹਾਗਾ ਜੀ। ਹੁਣ ਮਿਊਜ਼ਿਕ ਵੀ ਕਰ ਲੈਣਾ ਮੈਂ ਕਰ ਲੈਂਦੇ ਹੋ ਤੁਸੀਂ ਹਨਾ। ਤੁਸੀਂ ਪਹਿਲਾਂ ਗਾਉਂਦੇ ਸੀ ਲਿਖਦੇ ਵੀ ਸੀ ਨਾਲ ਮਿਊਜ਼ਿਕ ਵੀ ਕਰ ਲੈਂਦੇ ਹੋ ਤੇ ਕਦੀ ਨਵਜੀਤ ਨੂੰ ਇਹ ਨਹੀਂ ਹੋਗਾ ਜ਼ਿੰਦਗੀ ਦੇ ਵਿੱਚ ਕਿ ਹਾਂ ਕਿ ਯਾਰ ਕਈਆਂ ਦਾ ਹੁੰਦਾ ਨਾ ਕਰੀਅਰ ਸਿੰਗਰ ਦਾ 4 ਸਾਲ ਚੱਲ ਗਿਆ 5 ਸਾਲ ਚੱਲ ਗਿਆ ਲਿਖਣ ਵਾਲੇ ਦਾ ਕਰੀਅਰ ਕਦੀ ਨਹੀਂ ਮੁੱਕ ਸਕਦਾ। ਜਿਹਨੇ ਇੱਕ ਵਾਰੀ ਲਿਖਣਾ ਰਾਈਟ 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 ਕਈ ਆਰਟਿਸਟ ਰਾਈਟਰਸ ਕੋਲੋਂ ਗਾਣੇ ਲੈਂਦੇ ਆ ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਮੋਸਟ ਜਿੰਨੇ ਵੀ ਰਾਈਟਰਸ ਆ ਉਹ ਆਪ ਹੀ ਗਾਣ ਲੱਗ ਗਏ ਨੇ ਜਿੰਨੇ ਵੀ ਤੁਸੀਂ ਦੇਖ ਲਓ ਅੱਜ ਕੱਲ੍ਹ ਚੱਲ ਰਹੇ ਹੈ ਨਾ। ਬਹੁਤ ਘੱਟ ਇੱਦਾਂ ਦੇ ਸਿੰਗਰ ਹੈ ਕਿ ਜਿਹੜੇ ਕਿਸੇ ਕੋਲੋਂ ਗਾਣਾ ਲੈ ਕੇ ਹਿੱਟ ਕਰਾ ਰਹੇ ਨੇ। ਮੋਸਟ ਪ੍ਰੋਬੇਬਲੀ ਜਿੰਨੇ ਵੀ ਆ ਸਾਰੇ ਕੰਪੋਜ਼ਰ ਰਾਈਟਰ ਆਪ ਲਿਖ ਰਹੇ ਨੇ ਆਪ ਗਾ ਰਹੇ ਨੇ ਇੱਕ ਆਪਣਾ ਕਰੈਕਟਰ ਜੋ ਫੀਲ ਕਰਦੇ ਉਹ ਬਾਹਰ ਲੈ ਕੇ ਆ ਰਹੇ। ਅਤੇ ਮੈਂ ਕਾਫੀ ਟਾਈਮ ਤੋਂ ਇਹ ਚੀਜ਼ ਕਰ ਰਿਹਾ ਅਤੇ ਹੁਣ ਮੈਂ ਬਾਹਰ ਵੀ ਗਾਣੇ ਕਰ ਰਿਹਾ ਮਤਲਬ ਹੋਰ ਰਾਈਟਰਸ ਦੇ ਵੀ ਕਰ ਰਿਹਾ। ਸਾਡਾ ਇੱਕ ਗਾਣਾ ਬੜਾ ਖਾਨ ਸਾਹਿਬ ਨੇ ਗਾਇਆ ਦੂਰ ਤਰੇਤ ਹੋ ਕੇ ਉਹ ਗਾਣਾ ਬੜਾ ਵਧੀਆ। ਗਾਣਾ ਵੀ ਸੁਣਾ ਦਿਓ ਗਾਣੇ ਦੀ ਕਹਾਣੀ ਵੀ ਦੱਸਿਓ। ਗਾਣਾ ਬਹੁਤ ਵਧੀਆ ਉਹ ਐਸਾ ਗਾਣਾ ਵੀ ਰਾਤ ਨੂੰ ਜੇ ਕਿਸ ਟਾਈਮ ਤੇ ਬੰਦਾ ਹੈ ਨਾ ਸੁਣਦਾ ਰਿਪੀਟ ਮੈਂ ਬਹੁਤ ਸੁਣਦਾ ਹਾਂ ਗਾਣਾ ਦੂਰ ਤਰੇਤ ਹੋ ਕੇ ਮੈਂ ਰੋਏ ਤੇ ਕੁਰ ਲਾਈ। ਹਾਂਜੀ ਹਾਂਜੀ ਦੋ ਹੀ ਲੈਣਾ ਯਾਰ ਕੁਛ ਲਾਈਨਾਂ ਖਾਨ ਸਾਹਿਬ ਵੀਰੇ ਦੀਆਂ ਸੀਗੀਆਂ ਵਿੱਚ ਤੇ ਕੁਛ ਲਾਈਨਾਂ ਮੇਰੀਆਂ ਮਤਲਬ ਮਿਕਸ ਸੀਗਾ ਤੇ ਉਹ ਏਦਾਂ ਹੀ ਦੂਰ ਤੇਰੇ ਤੋਂ ਹੋ ਕੇ ਮੈਂ ਰੋਈ ਤੇ ਕੁਰ ਲਾਈ ਵੇ ਬਸ ਇੰਨਾ ਯਾਰ ਬਸ ਇੰਨਾ ਤੈਨੂੰ ਕੀ ਸੌਰੀ ਖਾਲਸਾ ਭਾਜੀ ਸੌਰੀ ਮੈਨੂੰ ਗਾਣਾ ਪਤਾ ਹੀ ਮੈਨੂੰ ਆਪਣੇ ਗਾਣੇ ਵੀ ਨਹੀਂ ਯਾਦ ਰਹਿੰਦੇ ਮਤਲਬ ਇੱਕ ਦੋ ਲਾਈਨਾਂ ਮੇਨ ਮੇਨ ਯਾਦ ਰਹਿੰਦੀਆਂ ਪਰ ਅਗਰ ਅੰਤਰੇ ਕਈ ਵਾਰੀ ਨਾ ਮੈਨੂੰ ਭੁੱਲ ਜਾਂਦੇ ਆ ਭੁੱਲ ਜਾਂਦੇ ਓਕੇ ਹਾਂਜੀ ਕਿਉਂਕਿ ਇੱਕ ਉਹੀ ਗੱਲ ਹੈ ਰਾਈਟਰ ਕੋਲ ਇੰਨਾ ਕੁਛ ਹੁੰਦਾ ਆ ਭੁੱਲ ਜਾਂਦਾ ਪਰ ਅਗਰ ਜਿਹੜਾ ਸਿੰਗਰ ਕਿਸੇ ਕੋਲ ਗਾਣਾ ਲੈਂਦਾ 8 ਲਾਈਨਾਂ ਦਾ ਉਹ ਤਾਂ ਯਾਦ ਕਰ ਹੀ ਲੈਂਦਾ ਪਰ ਰਾਈਟਰ ਕੋਈ ਇੰਨੀਆਂ ਚੀਜ਼ਾਂ ਕੋਈ ਉਹ ਗਾਣਾ ਉਹ ਗਾਣਾ ਉਹ ਗਾਣਾ ਇਦਾਂ ਨਹੀਂ ਗਾਣਾ ਮਿਕਸ ਹੋ ਗਿਆ ਮਿਸੀ ਇੰਨਾ ਸਾਰਾ ਕਹਿੰਦੇ ਵਿੱਚ ਦੂਜਾ ਗਾ ਲਿਆ ਬਹੁਤ ਵਾਰੀ ਬਹੁਤ ਵਾਰੀ ਹੋਇਆ 27 ਗੇਜ਼ ਦੀ ਤੇ ਤਰਾ ਗੇਜ਼ ਦਾ ਹੋ ਜਾਂਦਾ ਕਈ ਵਾਰੀ ਬ੍ਰੋ ਜਦੋਂ ਆਪਾਂ ਸਟੇਜ ਤੇ ਹੁੰਨੇ ਆ ਨਾ ਤੇ ਕਿੰਨੇ ਲੋਕ ਹੁੰਦੇ ਆ ਪਿੱਛੇ ਮਜੀਸ਼ੀਅਨ ਨੇ ਤੇ ਕਈ ਵਾਰੀ ਸਮਝ ਨਹੀਂ ਆਉਂਦਾ ਕਿ ਆਪਾਂ ਕਿੱਥੇ ਗੌਰ ਕਰੀਏ ਲੋਕਾਂ ਨਾਲ ਇੰਟਰੈਕਟ ਕਰੀਏ ਜਾਂ ਕਈ ਵਾਰੀ ਮਜੀਸ਼ੀਅਨ ਨਾਲ ਦੇਖਣਾ ਹੁੰਦਾ ਹੈ ਤੇ ਉਹ ਕਈ ਵਾਰੀ ਸਕਿੱਪ ਕਰ ਜਾਂਦੀਆਂ ਮਾਈਂਡ 'ਚ ਚੀਜ਼ਾਂ ਹੈ ਨਾ ਤੇ ਉੱਥੇ ਫਿਰ ਤੁਸੀਂ ਦੂਸਰਾ ਗਾਣਾ ਸਟਾਰਟ ਕਰ ਦਿਓ ਲੋਕੀ ਕੁਛ ਨਹੀਂ ਕਹਿੰਦੇ। ਹੋ ਇੱਕ ਹਫ਼ਤੇ ਤੋਂ ਆਪਣੀ ਲੜਾਈ ਚੱਲਦੀ ਨਹੀਂ ਉਹ ਰੁੱਕ ਹੋਇਆ ਯਾਦ ਵਾਲੀ ਆਈ ਕੱਲ ਦੀ ਇੱਕ ਹਫ਼ਤੇ ਤੋਂ ਆਪਣੀ ਲੜਾਈ ਚੱਲਦੀ ਨਹੀਂ ਉਹ ਰੁੱਕ ਹੋਇਆ ਯਾਦ ਵਾਲੀ ਆਈ ਕੱਲ ਦੀ ਤਾਂ ਹੀ ਮੈਸੇਜ ਮੈਂ ਕਰਤਾ ਦੁਬਾਰਾ ਵੇ ਮਿਸ ਯੂ ਇੰਨਾ ਸਾਰਾ ਉਹ ਮੇਰਾ ਤੇਰੇ ਬਿਨਾ ਹੁੰਦਾ ਨਹੀਂ ਗੁਜ਼ਾਰਾ ਵੇ ਮਿਸ ਯੂ ਇੰਨਾ ਸਾਰਾ। ਕਿਆ ਬਾਤ ਹੈ ਥੈਂਕ ਯੂ ਨਵਜੀਤ। ਇੰਡੀਵਿਜੁਅਲ ਆਰਟਿਸਟ ਵੀ ਅੱਜ ਕੱਲ੍ਹ ਬਹੁਤ ਤੁਹਾਡੇ ਆਪਣੀ ਗਾਣਾਂ ਤੋਂ ਗਾਣੇ ਆ ਰਹੇ। ਇੱਕ ਟਾਈਮ ਤੋਂ ਹੁੰਦਾ ਸੀਗਾ ਕਿ ਸਿੰਗਰ ਨੂੰ ਨਾ ਲੇਬਲ ਕੰਪਨੀਆਂ ਤੱਕ ਬਹੁਤ ਜਾਣਾ ਪੈਂਦਾ ਸੀਗਾ ਹੈ ਨਾ ਵੱਖ ਵੱਖ ਗਾਣਾ ਲਾਂਚ ਹੋਣ ਨੂੰ ਸਾਲ ਦੋ ਸਾਲ। ਅੱਜ ਕੱਲ੍ਹ ਤੁਹਾਨੂੰ ਲੱਗਦਾ ਜਿਹੜਾ ਸੋਸ਼ਲ ਮੀਡੀਆ ਯੂਟਿਊਬ ਨੇ ਹਰ ਕਿਸੇ ਨੂੰ ਸਟਾਰ ਬਣਾਉਣ ਦਾ ਹਰ ਕਿਸੇ ਨੂੰ ਆਪਣੇ ਆਪ ਨੂੰ ਐਕਸਪਲੋਰ ਕਰਨ ਦਾ ਮੌਕਾ ਦੇ ਦਿੱਤਾ। ਕੋਈ ਆਪਣਾ ਚੈਨਲ ਆਪਣਾ ਅੱਛਾ ਕੰਟੈਂਟ ਜੇ ਵਧੀਆ ਹੋਏਗਾ ਲੋਕਾਂ ਨੂੰ ਪਸੰਦ ਆਏਗਾ ਹੈ ਨਾ ਉਹ ਇੱਕ ਪਲੇਟਫਾਰਮ ਮਿਲ ਚੁੱਕਾ ਹੈ। ਇਹਦੇ ਇੱਕ ਟਾਈਮ ਜੋ ਤੁਸੀਂ ਸ਼ੁਰੂ ਕੀਤਾ ਸੀ ਉਦੋਂ ਇੰਨਾ ਹਾਲੇ ਹੋਇਆ ਨਹੀਂ ਸੀ ਯੂਟਿਊਬ ਦਾ। ਬਟ ਆਈ ਥਿੰਕ ਮੇਰਾ ਸ਼ੁਰੂ ਤੋਂ ਹੀ ਵਿਜ਼ਨ ਆ ਸੀਗਾ ਕਿ ਮੈਂ ਆਪਣੇ ਚੈਨਲ 'ਤੇ ਵਰਕ ਕਰਾਂ ਕਿਉਂਕਿ ਆਪਣੇ ਚੈਨਲ 'ਤੇ ਮੈਨੂੰ ਮੈਂ ਲਿਖ ਲੈਂਦਾ ਕੰਟੈਂਟ ਬਣ ਜਾਂਦਾ ਆ। ਸੋ ਮੇਨ ਦਿੱਕਤ ਹੁੰਦੀ ਸੀ ਸ਼ੁਰੂ ਤੋਂ ਕਿ ਪ੍ਰਮੋਸ਼ਨ ਕਿਉਂਕਿ ਪ੍ਰਮੋਸ਼ਨ ਲਾਉਣੀ ਬਹੁਤ ਜ਼ਰੂਰੀ ਗਾਣਿਆਂ 'ਤੇ। ਮੈਂ ਇੰਗਲਿਸ਼ ਗਾਣੇ ਬਹੁਤ ਜ਼ਿਆਦਾ ਸੁਣੇ ਆ ਜਿੱਦਾਂ ਜਸਟਿਨ ਬੀਬਰ ਨੂੰ ਚਾਰਲੀ ਪੁੱਥ ਨੂੰ ਜਾਂ ਪਹਿਲੇ ਟਾਈਮ 'ਚ ਉਹਨਾਂ ਦੇ ਮੈਂ ਯੂਟਿਊਬ 'ਤੇ ਚੈਨਲ ਦੇਖਦਾ ਸੀਗਾ। ਉਹਨਾਂ ਦੇ ਆਪਣੇ ਨਾਮ ਦੇ ਚੈਨਲ ਸੀਗੇ ਨਾਲ ਵੇਵੋ ਸੀਗਾ ਉਹਨਾਂ ਦਾ ਹੈ ਨਾ ਅਤੇ ਉਦੋਂ ਮੈਂ ਸੋਚਦਾ ਸੀ ਕਿ ਇੰਨਾ ਬਹੁਤ ਵੱਡੇ ਵੀਡੀਓਜ਼ ਕਰਦੇ ਆ ਕਿ ਇੰਨਾ ਬਜਟ ਇਹਨਾਂ ਨੂੰ ਕੌਣ ਪ੍ਰੋਵਾਈਡ ਕਰਦਾ ਹੈ ਨਾ ਆਪਣੇ ਚੈਨਲ ਦੇ ਲਈ। ਅਤੇ ਫਿਰ ਉਸ ਤੋਂ ਬਾਅਦ ਮੈਂ ਇਹ ਵਿਜ਼ਨ ਦੇ ਨਾਲ ਆਪਣਾ ਚੈਨਲ ਲੈ ਕੇ ਚੱਲਿਆ ਹੈ ਨਾ ਬਿਲੀਵ ਦੇ ਨਾਲ ਜੁੜਿਆ ਮੈਂ ਅਤੇ
ਹੁਣ ਆਈ ਥਿੰਕ ਹਾਫ ਮਿਲੀਅਨ ਤੋਂ ਜ਼ਿਆਦਾ ਸਾਡੇ ਸਬਸਕ੍ਰਾਈਬਰ ਨੇ ਮੇਰੇ ਚੈਨਲ 'ਤੇ ਅਤੇ ਵਧੀਆ ਲੱਗਦਾ ਆ ਮੈਨੂੰ। ਬਾਹਰ ਵੀ ਕਰ ਰਹੇ ਹਾਂ ਬਟ ਆਪਣੇ ਚੈਨਲ ਦਾ ਇੱਕ ਇਹ ਹੈ ਕਿ ਤੁਸੀਂ ਸਵੇਰੇ ਉੱਠ ਕੇ ਜੋ ਮਰਜ਼ੀ ਪਾ ਦਿਓ। ਹਾਂ, ਔਰ ਮੇਨ ਗੱਲ ਹੈ ਕਿ ਵਿਊਸ਼ਿਪ ਹੋ ਗਈ ਆ ਆਪਣੀ, ਤਾਂ ਵਿਊਸ਼ਿਪ ਹੋ ਗਈ ਹੈ ਉਹ ਗਾਣਾ, ਕੋਈ ਵੀ ਆ 50 ਮਿਲੀਅਨ 55 ਮਿਲੀਅਨ 60 ਮਿਲੀਅਨ ਹੋਣਾ, ਕਿਉਂਕਿ ਵਿਊਸ਼ਿਪ ਨਾਮ ਹੋ ਗਿਆ। ਹਾਂਜੀ ਹਾਂਜੀ, ਇਸ ਪਲੈਟਫਾਰਮ ਲਈ ਜੇ ਬੰਦੇ ਨੇ ਇੰਡੀਵਿਜੁਅਲ ਚੱਲਣਾ ਪਹਿਲਾਂ ਉਹਦਾ ਨਾਮ ਹੋਣਾ ਚਾਹੀਦਾ, ਫਿਰ ਹੀ ਸ਼ਾਇਦ ਥੋੜ੍ਹਾ ਬਹੁਤਾ ਹੋਊਗਾ, ਕਿਉਂਕਿ ਨਵਜੀਤ ਨਾਮ ਸੀਗਾ, ਉਸਦਾ ਚੈਨਲ ਚੱਲ ਪਿਆ, ਉਹਦਾ ਕੰਮ ਚੱਲ ਗਿਆ, ਉਹਦਾ ਕੰਟੈਂਟ ਚੱਲ ਪਿਆ। ਹਾਂਜੀ ਹਾਂਜੀ ਹਾਂਜੀ, ਕੁਝ ਲੋਕਾਂ ਨੂੰ ਫਿਰ ਵੀ ਥੋੜ੍ਹੀ ਬਹੁਤ ਸਟਰਗਲ ਕਰਨੀ ਪੈਂਦੀ ਹੈ ਲੇਬਲਸ, ਜੇ ਉਹਨਾਂ ਲਈ ਕੀ ਕਹਿਣਾ ਚਾਹੋਗੇ ਤੁਸੀਂ? ਬਹੁਤ ਵਾਜੀ, ਜਿਹੜੇ ਹਲੇ ਜ਼ੀਰੋ ਤੋਂ ਸ਼ੁਰੂ ਕਰਨਾ ਚਾਹੁੰਦੇ ਭਾਜੀ, ਇਹ ਨਾ ਇਕੱਲਿਆ ਤੁਸੀਂ ਇਹ ਨਹੀਂ ਹੈ ਕਿ ਜੇ ਤੁਹਾਡੇ 'ਚ ਟੈਲੈਂਟ ਆ ਤਾਂ ਤੁਸੀਂ ਅੱਗੇ ਚੱਲ ਜਾਓਗੇ, ਬਹੁਤ ਚੀਜ਼ਾਂ ਮੈਟਰ ਕਰਦੀਆਂ ਕਿ ਤੁਸੀਂ ਆਪਣੇ ਆਸੇ ਪਾਸੇ ਕਿੱਦਾਂ ਵਰਤ ਰਹੇ ਹੋ, ਤੁਹਾਡੇ ਆਸੇ ਪਾਸੇ ਸਰਕਲ ਕਿਹੜਾ ਆ, ਅਗਰ ਤੁਸੀਂ ਇੰਡਸਟਰੀ ਦੇ ਵਿੱਚ ਤੁਸੀਂ ਕਿੰਨਾ ਜ਼ਿਆਦਾ ਇਨਵੋਲਵ ਹੋ ਰਹੇ ਕਿਸੇ 'ਚ, ਕਈ ਮਿਲਣਾ ਮਿਲਦੇ ਵਰਤਦੇ ਨਹੀਂ ਹੈ, ਥੋੜ੍ਹੇ ਲਿਮਿਟਡ ਹੁੰਦੇ ਆ ਜਾਂ ਕੌਨਫੀਡੈਂਸ ਨਹੀਂ ਹੁੰਦਾ ਕਈਆਂ 'ਚ, ਗੱਲਬਾਤ ਨਹੀਂ ਕਰਨੀ ਆਉਂਦੀ, ਉਹ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਲੈਕ ਹੋ ਜਾਂਦਾ ਆ। ਟੈਲੈਂਟ ਤਾਂ ਬਹੁਤ ਜਾਣਿਆਂ 'ਚ ਹੈ ਬਟ ਜਦੋਂ ਅਸੀਂ ਉਹਨੂੰ ਬਾਹਰ ਨਹੀਂ ਲੈ ਕੇ ਆਵਾਂਗੇ, ਕਿਸੇ ਨਾਲ ਆਪਣਾ ਟੈਲੈਂਟ ਸ਼ੇਅਰ ਨਹੀਂ ਕਰਾਂਗੇ, ਤਾਂ ਉੱਥੇ ਆ ਕੇ ਕੰਪਲੀਕੇਸ਼ਨਸ ਆਉਂਦੀਆਂ ਆਰਟਿਸਟਸ ਨੂੰ। ਅਤੇ ਮੈਂ ਇਹ ਚਾਹੁੰਦਾ ਕਿ ਤੁਸੀਂ ਅਗਰ ਆਰਟਿਸਟ ਹੋ ਤੁਸੀਂ ਖੁੱਲ੍ਹੋ, ਮਤਲਬ ਕਿ ਤੁਹਾਨੂੰ ਜਿਹੜਾ ਮਿਲਦਾ ਤੁਸੀਂ ਉਹਨੂੰ ਆਪਣੇ ਗਾਣੇ ਸੁਣਾਓ, ਜਿਹੜਾ ਵੀ ਮਿਲਦਾ ਤੁਹਾਡੇ 'ਚ, ਮਤਲਬ ਪਾਗਲਪਨ ਹੋਣਾ ਚਾਹੀਦਾ ਹੈ। ਮੈਂ ਤੁਹਾਨੂੰ ਐਸੇ ਆਰਟਿਸਟ ਗਿਣਦਾ ਜਿਹੜੇ ਟ੍ਰੈਂਡਿੰਗ ਵਰਡ ਔਰ ਟ੍ਰੈਂਡਿੰਗ ਚੀਜ਼ਾਂ ਨੂੰ ਬਹੁਤ ਚੁੱਕਦੇ ਆ, ਜਿਹੜਾ ਮਰਜ਼ੀ ਗਾਣਾ ਦੇਖ ਲਓ ਤੁਹਾਡਾ, ਤੁਸੀਂ ਮਨੋ ਲੱਤ ਜਾਈ ਨਾ ਲੱਤ ਜਾਈ ਆਇਆ ਸੀ, ਆ ਸੁਣੀ ਸਲਾਹ ਆਇਆ, ਉਸ ਤੋਂ ਇਲਾਵਾ ਮਿਸ ਯੂ ਇੰਨਾ ਸਾਰਾ, ਇੱਕ ਐਸੇ ਕੈਜੀ ਵਰਡਸ ਹੁੰਦੇ ਨੇ ਜਿਹੜੇ ਕਿ ਜ਼ਬਾਨ 'ਤੇ ਆ ਜਾਂਦੇ ਨੇ, ਇਸ ਟ੍ਰੈਂਡ ਨੂੰ ਕਿਵੇਂ ਤੁਸੀਂ ਬਾਅਦ 'ਚ ਪੂਰਾ ਗਾਣਾ ਕਿਵੇਂ ਲਿਖਦੇ ਹੋ? ਮਨੋ ਲੱਥ ਨਾ ਜਾਈ ਨੂੰ ਮੁੜ ਕੇ ਫਿਰ ਕਿਵੇਂ ਬਣਾਇਆ ਸੀ? ਇੱਕ ਤਾਂ ਆਪਾਂ ਨੋਰਮਲ ਗੱਲ ਕਹਿ ਦਿੰਦੇ ਹਾਂ ਵੀ ਹਨਾ, ਗੱਲ ਦੇਖੀ ਕਿਤੇ ਇਹੋ ਜਿਹੀ ਗੱਲ ਨਾ ਕਰਦੀ, ਪਰ ਉਹਨੂੰ ਗਾਣਾ ਕਿਵੇਂ ਬਣਾਤਾ, ਟੁਕੜੇ ਦਿਨ ਨੂੰ ਕਿਵੇਂ ਗਾਣਾ ਬਣਾ ਦਿੱਤਾ? ਜਦੋਂ ਮੇਨ ਹੁੱਕ ਲਾਈਨ ਇੱਕ ਮਾਇੰਡ 'ਚ ਇੱਕ ਨਾ ਥੋਟ ਆ ਜਾਂਦਾ ਕਿ ਅੱਛਾ, ਜਾਂ ਆਪਾਂ ਕਿਸੇ ਨੂੰ ਕਹਿਤੀ ਫੋਨ 'ਤੇ ਕਹਿਤਾ ਯਾਰ ਦੇਖੀ ਮੇਰੇ ਦਿਲ ਤੋਂ ਨਾ ਸੀ, ਫਿਰ ਔਖਾ ਹੋ ਜਾਣਾ, ਇੱਕ ਨੋਰਮਲ ਗੱਲ ਹੈ। ਅਤੇ ਇੱਕ ਜਦੋਂ ਇੱਦਾਂ ਦੀ ਲਾਈਨ ਕੋਈ ਮਾਇੰਡ 'ਚ ਆਉਂਦੀ ਹੈ, ਸਾਨੂੰ ਇੱਕ ਸਟ੍ਰਾਈਕ ਹੁੰਦਾ ਆ ਕਿ ਇਹ ਇੱਕ ਨੀਂਹ ਹੈ, ਗਾਣੇ ਦੀ ਨੀਂਹ ਹੈ, ਇਸ ਤੋਂ ਅੱਗੇ ਘਰ ਜਿੱਦਾਂ ਦਾ ਮਰਜ਼ੀ ਬਣਾਈ ਜਾਓ, ਤੁਸੀਂ ਕੁਛ ਵੀ ਲਿਖੀ ਜਾਓ, ਬਟ ਉਹ ਇਰਦ ਗਿਰਦ ਘੁੰਮ ਕੇ ਆਉਣਾ ਫਿਰ ਹੁੱਕ ਲਾਈਨ 'ਤੇ ਹੀ ਹੈ। ਅਤੇ ਉੱਥੋਂ ਥੋੜ੍ਹਾ ਆਈਡੀਆ ਹੋ ਜਾਂਦਾ ਸਾਨੂੰ ਕਿ ਆਹ ਹੁੱਕ ਲਾਈਨ ਹੈ, ਅਤੇ ਇਹ ਵਧੀਆ ਇੱਕ ਜ਼ਿਆਦਾ ਆਡੀਅੰਸ ਵੱਲ ਜਾਂਦਾ ਹੈ, ਇੱਕ ਨੋਰਮਲ ਗੱਲ ਹੈ, ਜ਼ਿਆਦਾ ਜਣ ਨੂੰ ਸਮਝ ਆਏਗੀ। ਅਤੇ ਇਹ ਕਾਫੀ ਸਭ ਤੋਂ ਈਜ਼ੀ ਲਿਖਣਾ ਸਭ ਤੋਂ ਡਿਫੀਕਲਟ ਹੈ, ਨਹੀਂ ਤਾਂ ਕਈ ਬਹੁਤ ਇੱਦਾਂ ਦੀਆਂ ਲਾਈਨਾਂ ਲਿਖਦੇ ਕਿ 5 ਕੁ ਮਿੰਟ ਲੱਗ ਜਾਂਦੇ ਮੀਨਿੰਗ ਸਮਝਣ ਨੂੰ ਹੈ ਕੀ ਹੈ, ਅਤੇ ਉਹ ਗੱਲਾਂ ਲੋਕਾਂ ਨੂੰ ਲੇਟ ਸਮਝ ਆਉਂਦੀਆਂ ਆ ਜਾਂਦੀਆਂ, ਬਟ ਜਿੰਨਾ ਸਿੱਧਾ ਲਿਖੋਗੇ ਓਨਾ ਹੀ ਵਧੀਆ ਆ, ਅਤੇ ਜਿੰਨਾ ਈਜ਼ੀ ਅਤੇ ਸਭ ਤੋਂ ਡਿਫੀਕਲਟ ਈਜ਼ੀ। ਅੱਜ ਦੇ ਟਾਈਮ 'ਚ ਕਿਸੇ ਨੇ ਗਾਣਾ ਕਰਨਾ ਹੋਵੇ, ਕਿਸੇ ਨੇ ਸਿੰਗਲ ਟਰੈਕ ਕਰਨਾ ਹੋਵੇ, ਮੇਨ ਤੁਹਾਡੇ ਵੱਲੋਂ ਟਿਪ ਕੀ ਹੈ, ਕੈਸਾ ਹੋਣਾ ਚਾਹੀਦਾ? ਮੈਂ ਇਹ ਨਹੀਂ ਮੈਂ ਕੁਛ ਕਹਿ ਸਕਦਾ, ਟਿਪ ਕੀ ਹੈ ਮੈਂ ਨਹੀਂ ਕਰ ਲਾਂਗਾ, ਆਪਣੀ ਮਿਹਨਤ, ਇਹ ਆਪਣੀ ਮਿਹਨਤ ਹੈ, ਇਹ ਸਟਾਰਸ ਆਪਣੇ, ਇਹ ਤੁਹਾਡਾ ਟਾਈਮ ਹੈ, ਉਦਾਂ ਦਾ ਕਿਹੜੇ ਟਾਈਮ 'ਚ ਤੁਹਾਡੇ ਮਾਈਂਡ 'ਚ ਕੀ ਆਇਆ, ਸਿਚੁਏਸ਼ਨ ਮਿਲ ਜਾਂਦੀ ਜਦੋਂ ਤੁਸੀਂ ਉਸ ਹਿਸਾਬ ਨਾਲ ਲਿਖ ਲੈਂਦੇ ਹੋ, ਉਹ ਚੀਜ਼ ਚੱਲ ਪਈ, ਇਹ ਲੱਕ ਹੈ ਤੁਹਾਡਾ। ਸੋ ਨਵਜੀਤ, ਅਪਕਮਿੰਗ ਕੀ ਲੈ ਕੇ ਆ ਰਹੇ ਹੋ ਸਾਡੇ ਲਈ, ਕਿਹੜੇ ਗਾਣੇ ਲੈ ਕੇ ਆ ਰਹੇ ਹੋ, ਕੀ ਪ੍ਰੋਜੈਕਟ ਹੈ? ਅਪਕਮਿੰਗ ਬਰੋ 3-4 ਗਾਣੇ ਹੈਗੇ ਆ, ਇੱਕ ਗਾਣਾ ਹਿੰਦੀ ਆ, ਅਤੇ ਉਹ ਵੀ ਮੈਂ ਜਲਦੀ ਰਿਵੀਲ ਕਰਾਂਗਾ ਆਪਣੇ ਸੋਸ਼ਲ ਮੀਡੀਆ 'ਤੇ ਕਿ ਕਿੱਦਾਂ ਆ ਰਿਹਾ, ਬਹੁਤ ਵਧੀਆ ਪ੍ਰੋਜੈਕਟ ਆ ਰਿਹਾ। ਐਂਡ ਅਪਕਮਿੰਗ ਤਾਂ ਤੁਹਾਨੂੰ ਪਤਾ ਚੱਲਦਾ ਹੀ ਰਹਿੰਦਾ ਆ, ਕਦੀ ਕਿਸੇ ਨਾਲ ਆਪਣੇ ਚੈਨਲ 'ਤੇ ਵੀ ਕਰ ਰਿਹਾ ਅਤੇ ਬਾਹਰ ਵੀ ਕਰ ਰਿਹਾ, ਹੁਣ ਹੋਰ ਵੀ ਕੰਪਨੀਆਂ ਨਾਲ ਪ੍ਰੋਜੈਕਟ ਕਰ ਰਹੇ, ਬਹੁਤ ਵਧੀਆ, ਅਤੇ ਉਹ ਜਲਦੀ ਛੇਤੀ ਰਿਵੀਲ ਕਰਾਂਗੇ। ਚੀਜ਼ ਤੁਸੀਂ ਆਪਣੇ ਗਾਣੇ ਖੁਦ ਕਰ ਦਿਓ, ਤੁਹਾਡਾ ਖੁਦ ਦਾ ਚੈਨਲ, ਮੈਂ ਇੱਕ ਚੀਜ਼ ਪੁੱਛਣੀ, ਕਈ ਵਾਰੀ ਗਾਣੇ ਬਹੁਤ ਲੀਕ ਹੋ ਜਾਂਦੇ ਨੇ। ਹਾਂਜੀ, ਹੈ ਨਾ, ਆਪਾਂ ਲੀਕ ਸਿੰਗਰ ਦਾ ਨਾਮ ਨਹੀਂ ਲੈ ਸਕਦੇ, ਆਪ ਕਰਦੇ ਆ, ਆਪ ਕੀ ਨਹੀਂ ਕਰ ਸਕਦੇ, ਆਪ ਹੀ ਕਰਦੇ ਲੀਕ। ਕਈ ਵਾਰੀ ਕੀ ਹੁੰਦਾ, ਕਹਿੰਦੇ ਕਿਸੇ ਮਿਊਜ਼ਿਕ ਡਾਇਰੈਕਟਰ ਤੋਂ ਗਾਣੇ ਪਏ, ਕਿਸੇ 4 ਬੰਦੇ ਨੂੰ ਬੰਦਾ ਭੇਜ ਦਿੰਦਾ ਵੀ ਆ ਡੰਮੀ ਆ, ਉਹ ਵੀ ਤਾਂ ਕਰ ਸਕਦਾ, ਜ਼ਰੂਰੀ ਕਿ ਕੋਈ ਬੰਦਾ ਸਿੰਗਰ ਆਪ ਕਰ ਰਿਹਾ? ਪਰ ਮਿਊਜ਼ਿਕ ਡਾਇਰੈਕਟਰ ਕਰੇਗਾ ਕਿਉਂ, ਜਾਂ ਫਿਰ ਇਹ ਆ ਕਿ ਤੁਹਾਡੀ ਕਿਸੇ ਨਾਲ ਵਿਗੜ ਗਈ ਆ, ਜਾਂ ਕੋਈ ਕਨਫਲਿਕਟਸ ਆ, ਜਾਂ ਕੁਛ ਚੱਲ ਰਿਹਾ, ਉਹ ਕੇਸ 'ਚ ਹੋ ਜਾਂਦਾ। ਪਰ ਲੀਕ ਗਾਣੇ ਚੱਲਦੇ ਨਹੀਂ ਹੈ, ਲੀਕ ਕਰਕੇ ਉਹਨੂੰ ਚਲਾਉਂਦੇ ਆ ਇਨਡਾਇਰੈਕਟਲੀ ਵੇ ਦੇ ਨਾਲ, ਇੱਕ ਵੱਖਰੀ ਪ੍ਰਮੋਸ਼ਨ। ਪਰ ਮੇਰਾ ਇਹਦੇ 'ਚ ਮੇਨ ਸਵਾਲ ਇਹ ਸੀ, ਉਹ 'ਚ ਸਿੰਗਰ ਦਾ ਕਿੰਨਾ ਕੁ ਨੁਕਸਾਨ ਹੁੰਦਾ ਜਿਹਨੇ ਗਾਣਾ ਬਣਾਇਆ? ਅੱਜ ਕੱਲ੍ਹ ਕੋਈ ਨੁਕਸਾਨ ਨਹੀਂ ਮੈਨੂੰ ਲੱਗਦਾ ਲੀਕ ਗਾਣੇ ਦਾ, ਕੰਪਨੀਆਂ ਨੇ ਪੈਸੇ ਤਾਂ ਦੇ ਹੀ ਦੇਣੇ, ਅਗਰ ਲੀਕ ਹੋ ਕੇ ਬਹੁਤ ਵਾਇਰਲ ਹੋ ਗਿਆ ਤਾਂ ਫਾਇਦਾ ਹੀ ਫਾਇਦਾ ਸਾਰਿਆਂ ਨੂੰ, ਕਿਸੇ ਨੂੰ ਕੋਈ ਨੁਕਸਾਨ ਨਹੀਂ। ਮੇਨ ਚੀਜ਼ ਚੱਲਣ ਨਾਲ ਚੱਲ ਗਈ ਭਾਵੇਂ ਤੁਸੀਂ ਭਾਵੇਂ ਨੈਗੇਟਿਵ ਨਾ ਚੱਲੇ, ਭਾਵੇਂ ਪੋਜ਼ਿਟਿਵ ਤਰੀਕੇ ਨਾਲ ਚੱਲੇ, ਚੀਜ਼ ਚੱਲਣੀ ਚਾਹੀਦੀ। ਹੋਰ ਠੀਕ ਹੈ, 2 ਮਹੀਨੇ ਪਹਿਲਾਂ ਸਲਾਹ ਗਾਣਾ ਆਇਆ ਸੀਗਾ ਤੁਹਾਡਾ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਹੁਣ ਅੱਗੇ ਵੀ ਗਾਣਾ ਲੈ ਕੇ, ਰੀਸੈਂਟਲੀ ਇੱਕ ਵਾਲਪੇਪਰ ਵੀ ਆਇਆ, ਦੋਨੋਂ ਗਾਣੇ ਥੋੜ੍ਹੇ ਸਾਨੂੰ ਸੁਣਾ ਦਿਓ ਅਤੇ ਨਾਲ ਗਾਣੇ ਬਾਰੇ ਵੀ ਮਾੜਾ ਮੋਟਾ ਦੱਸ ਦਿਓ। ਹਾਂਜੀ, ਸਲਾਹ ਗਾਣਾ ਮੈਂ UK ਗਿਆ ਸੀਗਾ ਅਤੇ ਉੱਥੇ ਸ਼ੂਟ ਕੀਤਾ ਸੀ ਆਪਾਂ, ਉੱਥੇ ਦਾ ਇਨਵਾਇਰਮੈਂਟ ਬਹੁਤ ਵਧੀਆ ਲੱਗਿਆ, ਮੇਰਾ ਕੋਈ ਪਲੈਨਿੰਗ ਨਹੀਂ ਸੀਗੀ ਸ਼ੂਟ ਕਰਨ ਦੀ, ਬਟ ਉੱਥੇ ਇਨਵਾਇਰਮੈਂਟ, ਉੱਥੇ ਦੀ ਜਗ੍ਹਾ ਵਧੀਆ ਸੀਗੀ ਅਤੇ ਤਾਂ ਕਰਕੇ ਆਪਾਂ
ਹਾਂ ਜੀ ਤੇ ਹੁਣ ਗਾਣਾ ਸੁਣਾ ਗਾਣਾ ਤਾਂ ਭਾਈ ਲੈ ਯਾਰ ਦੇਖੋ ਯਾਰ ਨਵਜੀਤ ਭਾਈ ਬੈਠੇ ਹੁੰਦਾ ਆਪਾਂ ਗਾਣੇ ਨਾ ਸੁਣੀਏ ਆਵਾਜ਼ ਨਾ ਸੁਣੀਏ ਇਦਾਂ ਨਹੀਂ ਹੋ ਸਕਦਾ ਹਾਂ ਜਿਉਂ ਨਹੀਂ ਦਿੰਦੀ ਆ ਮੈਨੂੰ ਜਿਉਣ ਨਹੀਂ ਦਿੰਦੀ ਹਏ ਯਾਦ ਤੇਰੀ ਕਿਸੇ ਦਾ ਹੋ ਨਹੀਂ ਦਿੰਦੀ ਪਿਆਰ ਤੇਰਾ ਹੁਣ ਮੰਗਦਿਆਂ ਹੋਰ ਕੋਈ ਮੰਗ ਰਹਿ ਗਈ ਨਾ ਤੂੰ ਤਾਂ ਪਹਿਲਾਂ ਦੂਰ ਦੂਰ ਸੀ ਖੁਸ਼ੀ ਵੀ ਅੰਗ ਸੰਗ ਰਹਿ ਗਈ ਨਾ ਦੂਰ ਹੋ ਜਾਵੇ ਤੂੰ ਲਾਵੀ ਨਾ ਦੇਰੀ ਜੇ ਹੁੰਦੀ ਨਹੀਂ ਉਹ ਤੈਨੂੰ ਪਰਵਾਹ ਮੇਰੀ ਤੈਨੂੰ ਦਵਾਂ ਇੱਕੋ ਇੱਕੋ ਇਹ ਸਲਾਹ ਮੇਰੀ ਜੇ ਤੂੰ ਜਾਣਾ ਹੈ ਤਾਂ ਜਾ ਰਜ਼ਾ ਤੇਰੀ ਮੈਨੂੰ ਜ਼ਰਾ ਵੀ ਨਹੀਂ ਚਾਹੀਦੀ ਵਫਾ ਤੇਰੀ ਕਿਆ ਬਾਤ ਕਿਵੇਂ ਲਿਖ ਲੈਂਦੇ ਹੋ ਇੰਨਾ ਬੁਰਾ ਪਤਾ ਨਹੀਂ ਬਾਈ ਡੀਪ ਹੋ ਜਾਂਦੀ ਹੋ ਪਤਾ ਨਹੀਂ ਬ੍ਰੋ ਆਈ ਡੋਨਟ ਨੋ ਹੁਣ ਤਾਂ ਕਨਵਰਸੇਸ਼ਨ ਕਰਕੇ ਤਾਂ ਇਹ ਲੱਗਾ ਵੀ ਨਹੀਂ ਕੈਜੂਅਲ ਜਿਹਾ ਬੰਦਾ ਨੂੰ ਪਰ ਜਦੋਂ ਲਿਖਦੇ ਹੋ ਇੰਨਾ ਬੁਰਾ ਕਿਵੇਂ ਲਿਖ ਲੈਂਦੇ ਹੋ ਪਤਾ ਨਹੀਂ ਮੈਨੂੰ ਸਮਝ ਨਹੀਂ ਆਇਆ ਅੱਜ ਤੱਕ ਪਤਾ ਨਹੀਂ ਆਈ ਡੋਨਟ ਨੋ ਬਣਾ ਵੀ ਲੈਂਦੇ ਹੋ ਉਹਨੂੰ ਕੰਪੋਜ਼ ਵੀ ਕਰ ਲੈਂਦੇ ਹੋ ਦੇਖੋ ਜਦੋਂ ਮੈਂ ਹੱਸਦਾ ਬਹੁਤ ਜ਼ਿਆਦਾ ਹੱਸਦਾ ਤੁਸੀਂ ਬਹੁਤ ਗੱਲਾਂ ਕਰਦੇ ਹੋ ਇਹ ਤੁਹਾਡਾ ਟੈਲੈਂਟ ਹੈ ਦਿਮਾਗ ਨਾਲ ਸੋਚਣਾ ਹੋਰ ਬਲੈਕ ਹੀ ਹੋ ਜਾਂਦਾ ਬੰਦਾ ਕਈ ਵਾਰੀ ਹਾਂ ਇਹ ਤੁਹਾਡਾ ਜਿੰਨੇ ਵੀ ਐਂਕਰਸ ਨੇ ਜਾਂ ਆਰਜੇ ਨੇ ਆਪਾਂ ਕਹਿੰਦੇ ਯਾਰ ਆਰਜੇ ਨੇ ਕਿੱਦਾਂ ਬੋਲ ਲੈਂਦੇ ਆ ਉਹਨਾਂ ਦਾ ਟੈਲੈਂਟ ਹੈ ਅਤੇ ਇੱਦਾਂ ਹੀ ਬਸ ਇਹ ਇੱਕ ਰਾਈਟਰ ਦਾ ਵੀ ਉਹੀ ਹੈ ਕਿ ਉਹਨੂੰ ਲਿਖਣਾ ਵਧੀਆ ਲੱਗਦਾ ਆ ਆਪਣੀ ਫੀਲਿੰਗ ਜਿੱਦਾਂ ਹੁਣ ਮੈਂ ਕਿਸੇ ਨੂੰ ਦੱਸ ਨਹੀਂ ਸਕਦਾ ਕਿ ਇਸ ਟਾਈਮ ਮੈਂ ਦੁਖੀ ਹਾਂ ਜਾਂ ਖੁਸ਼ ਹਾਂ ਮੈਂ ਉਹ ਗਾਣਿਆਂ ਦੇ ਜ਼ਰੀਏ ਆਪਣੀ ਫੀਲਿੰਗ ਇੱਕ ਲਿਖ ਲਈ ਦੀ ਹੈ ਕਿ ਹਾਂ ਇੱਕ ਲੋਕਾਂ ਨੂੰ ਪਤਾ ਵੀ ਲੱਗ ਜੇ ਅਤੇ ਲੋਕਾਂ ਨੂੰ ਨਾ ਵੀ ਪਤਾ ਲੱਗੇ ਅਤੇ ਉਹ ਇੱਕ ਸਾਡਾ ਕੰਟੈਂਟ ਬਣ ਜਾਂਦਾ ਸੋ ਹੁਣ ਨਵਜੀਤ ਕੀ ਅਚੀਵ ਕਰਨਾ ਚਾਹੁੰਦਾ ਹੋਰ ਆਪਣੀ ਲਾਈਫ 'ਚ ਕੀ ਰਹਿੰਦਾ ਨਵਜੀਤ ਨੇ ਜਦੋਂ ਘਾਣ ਸਫ਼ਰ ਸ਼ੁਰੂ ਕੀਤਾ ਸੀ ਅਤੇ ਹੁਣ ਇੱਥੇ ਤੱਕ ਪਹੁੰਚ ਕੇ ਕੀ ਸਫ਼ਰ ਦਾ ਕੀ ਚੀਜ਼ ਰਹਿੰਦੀ ਹੈ ਹਾਲੇ ਹੋਰ ਕੀ ਕਰਨਾ ਚਾਹੁੰਦੇ ਨੇ ਆਪਣੀ ਲਾਈਫ 'ਚ ਕਾਫੀ ਕੁਛ ਹੀ ਕਰਨਾ ਹੈ ਮਤਲਬ ਸ਼ਾਇਦ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਮੈਂ ਕਰਨਾ ਚਾਹੁੰਦਾ ਜਦੋਂ ਉਹ ਹੋ ਗਈ ਉਸ ਤੋਂ ਬਾਅਦ ਸ਼ਾਇਦ ਕੋਈ ਹੋਰ ਚੀਜ਼ ਹੋ ਜਾਏਗੀ ਕਿ ਮੈਂ ਇਹ ਵੀ ਕਰਨਾ ਚਾਹੁੰਦਾ ਅਤੇ ਅੱਜ ਤੱਕ ਇੱਦਾਂ ਦਾ ਕੁਛ ਹੈ ਨਹੀਂ ਬਟ ਇੱਕ ਆਰਟਿਸਟ ਦੀ ਜਿਹੜੀ ਸਭ ਤੋਂ ਖੁਸ਼ੀ ਵਾਲਾ ਮੌਕਾ ਹੁੰਦਾ ਹੈ ਕਿ ਜੇ ਤੁਸੀਂ ਸਟੇਜ 'ਤੇ ਪਰਫੋਰਮ ਕਰ ਰਹੇ ਹੋ ਤਾਂ ਤੁਹਾਡੇ ਸਾਹਮਣੇ ਇੰਨੀ ਦੁਨੀਆ ਹੈ ਕਿ ਤੁਸੀਂ ਗਿਣ ਨਹੀਂ ਪਾ ਰਹੇ ਇੱਕ ਉਹ ਮੇਰਾ ਹੈਗਾ ਹੈ ਕਿ ਇੱਕ ਪਰਫੋਰਮੈਂਸ ਦੇਵਾਂ ਇੱਕ ਵਧੀਆ ਆਪਣੇ ਲਾਈਵ ਸ਼ੋਜ਼ ਜਿਹੜੇ ਹੈ ਵੱਧ ਤੋਂ ਵੱਧ ਲੋਕ ਆਉਣ ਪਿਆਰ ਕਰਨ ਬਸ ਇੱਕ ਆਰਟਿਸਟ ਨੂੰ ਇਸ ਤੋਂ ਵੱਧ ਹੋਰ ਕੁਛ ਨਹੀਂ ਚਾਹੀਦਾ ਉਹ ਖੜੇ ਹੱਥ ਤੇਰਾ ਮੋਛੀ ਉੱਤੇ ਘੁੰਮਦਾ ਘੁੰਮਦੇ ਗੱਡੀ ਦੇ ਟਹਿਰ ਯਾਰਾਂ ਵੱਲ ਨੂੰ ਮੈਂ ਕਿਤੇ ਘੁੰਮਣ ਦੇ ਬਾਰੇ ਕਹਿ ਦੇਵਾਂ ਤੇ ਤੂੰ ਲਾਹ ਦਵੇਂ ਲਾਰਾ ਜਾਵਾਂਗੇ ਕੱਲ ਨੂੰ ਤੇਰੀਆਂ ਬੈਡ ਹੈਬਿਟਾਂ ਜੱਟੀ ਨੂੰ ਆ ਕਰਦੀਆਂ ਤੰਗ ਵੇ ਮੈਂ ਇਸੀ ਸਾਡੇ ਨਾਲ ਪੰਜਾਬੀ ਸਿੰਗਰ ਨਵਜੀਤ ਐਕਟਰ ਨਵਜੀਤ ਜਿਨ੍ਹਾਂ ਨੇ ਆਪਣੀ ਜਰਨੀ ਸਾਡੇ ਨਾਲ ਸ਼ੇਅਰ ਕੀਤੀ ਅਤੇ ਫੈਸਟੀਵਲ ਨੂੰ ਚਾਰ ਚਾਂਦ ਲਗਾ ਦਿੱਤੇ ਕੈਮਰਾਮੈਨ ਮਨੋਜ ਦੇ ਨਾਲ ਮੈਂ ਨਿਕੁੰਜ ਸ਼ਰਮਾ ABP ਸਾਂਝਾ ਚੰਡੀਗੜ੍ਹ